बोले सोने हाल सास भी अकाल। अकाल चैनल नू सब्सक्राइब करो, नवी वीडियोस दी नोटिफिकेशन दे लई बेल आइकन नू क्लिक करना ना भूलना। वाहिगुरु जी का खालसा, वाहिगुरु जी की फतेह। गुरु प्यारी साध संगत, हुण तक असीं जपजी साहब जी दियां चार पौड़ियां दी विचार सांझी कीती है। अज पंजवीं पौड़ी विच धन गुरु नानक साहब महाराज जी ने जो रहमत कीती है, गुरु ते सिख दा रिश्ता परमात्मा दी प्राप्ति वास्ते मनुख भटकदा है, ते भटकदे होए नूं जदों गुरु दी प्राप्ति हो जांदी है फिर वह परमेश्वर दा रस्ता पा लैंदा है। बशर्ते उस दा गुरु नाल रिश्ता परमेश्वर दी प्राप्ति दा होवे, होर दूसरा नहीं। अज भावें कहन नूं तां असीं गुरु के सिख कहलाउंदे हाँ, पर साडे अंदर संसार दे पदार्थां दी इच्छा इन्नी ज़्यादा प्रबल है कि गुरु कोल आण के संसार नूं ही मंगदे हाँ, निरंकार नूं नहीं मंगदे। और संसार मिल भी जावे ते तां वी असीं दुखी होई रहिंदे हां, क्योंकि संसार दुख का घर है। संसार दे विच वसदा होया निरंकार सुख देंदा है, ते साड़ी सुरत विच हर वेले संसार ही वसया रहिंदा है, निरंकार नहीं। क्योंकि संसार बदलदा है, ते बदलदे हुए संसार नूं असी वेख के दुखी होंदे हां। ये बदलाव ही दुख का कारण है, जबकि बदलाव कुदरत है। धन गुरु नानक साहब महाराज अरदास बेनती कर रहे ने, कहिंदे ने गुरु जी गुरा, ये बिंदी ला के उच्चारण नहीं है, संबोधनी शब्द है। मेरे सतगुरा मैं तुझ बिन अवर न कोए, हम मूर्ख मुगध शरणागति कर कृपा मेलै हर सोए। जिहड़े संबोधनी शब्द ने ना, उन्हां नूं अंकड़ भी नहीं लगता। सीधा संबोधन गुरु साहब कर रहे ने, जिथे नानक शब्द नूं अंकड़ लगता है, सियारी लगती है, उत्थे जिहड़ा नानक मुक्ता है उहदा भाव है। सतगुरु संबोधन कर रहे ने, नानक कहिंदा है। साहिब महाराज रहमत करदे ने, कहन लगे गुरु जी मेरे ते रहमत कर दिओ, मैनूं एक बुझा दिओ, ज्ञान बख्श दिओ। ओए कि जिहड़ा सारिआं जीआं दा इक्को इक दाता है, मैनूं ओह विसरना जावे। गुरु ग्रंथ साहिब जी की बाणी विच तुसी बहुतात एक शब्द नूं सरवण करोगे, क्योंकि एक नाल ही जुड़ना है। इस करके कोई दाते दो तीन पंज नहीं। हिंदुस्तान दे विच भी वख वख मंदर बने हुए ने, भी यह देवता विद्या देंदा जी, यह सोना देंदा जी, ये तुहाडे घर नूं सुख देंदा जी। इस तरह असीं भी इस तरह के गुरुद्वारे बनाउणे शुरू कर दिते। मैनूं खिमा करना, कुछ गुरुद्वारे बने हुए ने जी, इत्थों पुत्र मिलेगा। मैं एक दिन देख रहा सी छोटा जिहा वीडियो, एक गुरुद्वारा है उत्थे जहाज चढ़ाओ तो बंदा बाहर चले जाता है। इस तरह दी मंगा महाराज दी बाणी विच ऐसा नहीं है, असी आपे अपना कर लिया। मकसद ये है साढ़े कोल संसार है नहीं है, जिहदे कोल संसार दे धन पदार्थ ने वह भी दुखी है, जिहदे कोल नहीं है वह भी दुखी है, तो हुण सुख दी भाल है। अज्ञानता इत्थों शुरू होई कि असी ये गल कह दी कि साडे कोल संसार दे पदार्थ घट ने, इस करके असी दुखी हाँ, इन्हां नूं इकट्ठियां कर लिए वध तो वध ते असी सुखी हो जाएंगे। और मैनूं खिमा करना, बाणी पढ़दे होए भी इहो इकट्ठा करन वास्ते तुरे होए हां, जिन्हों महाराज कहन लगे सुख नाही बहुता धन खाटे, सुख नाही पेखै नृत नाटे, सुख नाही बहु देश कमाए, सर्ब सुखा हर हर गुण गाए। There is no pleasure in wealth, there is no pleasure in entertaining, there is no pleasure you are collecting money from other countries, but there is a pleasure of your soul is with the meditation of Vaheguru ji, Vaheguru de naam naal. Aj Maharaj ji ne aram kita, kehan lage jis Vaheguru ji ti tu prapti karni hai ode bare main tenu dassan, te kive prapti ho sakdi hai, thapya na jaye kita na hoye. बड़ी प्यारी तुक है, क्योंकि बहुत सारे धर्मां दे अंदर परमात्मा नूं मूर्ति समझ के थापिया जांदा, स्थापना की जाती है। और हैरानी दी गल,
ਜਿੰਨਾ ਚਿਰ ਉਹ ਥਾਪਿਆ ਨਹੀਂ ਜਾਂਦਾ ਉਨਾ ਚਿਰ ਉਹ ਪਰਮਾਤਮਾ ਨਹੀਂ ਹੈ। ਲੱਖਾਂ ਦੀ ਗਿਣਤੀ ਵਿੱਚ ਮੂਰਤੀਆਂ ਬਣ ਰਹੀਆਂ ਨੇ, ਉਹ ਮੂਰਤੀ ਬਣਾਉਣ ਵਾਲੇ ਦੀ ਦੁਕਾਨ 'ਤੇ ਪਈਆਂ ਹੋਈਆਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ, ਪਰ ਉਹ ਮੂਰਤੀ ਬਣਾਉਣ ਵਾਲੇ ਦੀ ਦੁਕਾਨ 'ਤੇ ਕਿਸੇ ਵੀ ਮੂਰਤੀ ਦੀ ਪੂਜਾ ਨਹੀਂ ਹੋ ਰਹੀ। ਉਚਾਰਨ ਕਰਿਓ ਸਤਨਾਮ। ਕਿਸੇ ਵੀ ਮੂਰਤੀ ਨੂੰ ਭੋਗ ਨਹੀਂ ਲੱਗ ਰਿਹਾ, ਕਿਸੇ ਵੀ ਮੂਰਤੀ ਦੀ ਥਾਲੀ ਵਿੱਚ ਰੱਖ ਕੇ ਆਰਤੀ ਨਹੀਂ ਕੀਤੀ ਜਾ ਰਹੀ। ਅਜੇ ਉਹ ਮੂਰਤੀ ਬਣਾਉਣ ਵਾਲੇ ਦੇ ਕੋਲ ਹੈ, ਭਗਵਾਨ ਨਹੀਂ ਹੈ, ਕੁਝ ਵੀ ਨਹੀਂ ਬਣਿਆ। ਇੱਕ ਬੰਦਾ ਆਇਆ, ਉਹਨੇ ਸੌਦਾ ਕੀਤਾ, ਕਹਿੰਦਾ ਜੀ ਮੈਂ ਭਗਵਾਨ ਦੀ ਮੂਰਤੀ ਲੈਣੀ ਹੈ। ਕਿਹੜੀ ਲੈਣੀ ਹੈ, ਕਿਹੜਾ ਭਗਵਾਨ ਲੈਣਾ, ਸਸਤਾ ਭਗਵਾਨ ਲੈਣਾ ਕਿ ਮਹਿੰਗਾ ਭਗਵਾਨ ਲੈਣਾ। ਬਿਲਕੁਲ ਧਰਮ ਦਾ ਵਪਾਰ ਬਣ ਗਿਆ। ਸਾਡੇ ਵੀ ਐਸਾ ਹੀ ਚੱਲ ਰਿਹਾ, ਕਿਹੜਾ ਖੰਡ ਪਾਠ ਕਰਾਉਣਾ ਜੀ, ਕਿੰਨੇ ਪੈਸਿਆਂ ਵਾਲਾ ਕਰਾਉਣਾ, ਕਿਹੜੀ ਮੂਰਤੀ ਲੈਣੀ ਹੈ ਜੀ। ਛੋਟੇ ਭਗਵਾਨ ਦੀ ਕੀਮਤ ਛੋਟੀ, ਵੱਡੇ ਭਗਵਾਨ ਦੀ ਕੀਮਤ ਵੱਡੀ ਹੈ। ਉਹ ਫਿਰ ਇੱਕ ਭਗਵਾਨ ਪਸੰਦ ਕਰਦਾ, ਉਹਦੀ ਕੀਮਤ ਦਿੰਦਾ ਅਤੇ ਕੀਮਤ ਦੇ ਕੇ ਆਪਣੇ ਘਰ ਲੈ ਜਾਂਦਾ। ਹੁਣ ਘਰ ਜਾ ਕੇ ਤਾਂ ਫਿਰ ਉਹ ਇੱਕ ਤਰੀਕ ਰੱਖਦਾ, ਇੰਨੀ ਤਰੀਕ ਨੂੰ ਇੰਨੇ ਵਜੇ ਪੰਡਿਤ ਕੋਲ ਪੁੱਛਦਾ ਮੈਂ ਕਿੰਨੇ ਵਜੇ ਭਗਵਾਨ ਦੀ ਸਥਾਪਨਾ ਕਰਾਂ, ਅਤੇ ਉਹ ਸਥਾਪਨਾ ਕਰ ਦਿੰਦਾ, ਥਾਪ ਦਿੰਦਾ। ਉਸ ਦਿਨ ਤੋਂ ਉਹਦੇ ਘਰ ਵਿੱਚ ਪੂਜਾ ਸ਼ੁਰੂ ਹੋ ਜਾਂਦੀ ਹੈ ਉਸ ਮੂਰਤੀ ਦੀ। ਹੁਣ ਗੁਰੂ ਸਾਹਿਬ ਕਹਿਣ ਲੱਗੇ, ਜਿਹੜਾ ਤੇਰੇ ਹੱਥਾਂ ਦਾ ਬਣ ਜਾਵੇ ਉਹ ਭਗਵਾਨ ਹੀ ਕਾਹਦਾ ਹੋਇਆ, ਜਿਹਨੂੰ ਮਨੁੱਖ ਬਣਾ ਸਕੇ ਉਹ ਭਗਵਾਨ ਨਹੀਂ ਹੋ ਸਕਦਾ। ਇਸੇ ਕਰਕੇ ਇੱਕ ਉਰਦੂ ਦੇ ਅਦੀਬ ਨੇ ਬੜਾ ਸੁੰਦਰ ਲਿਖਿਆ, ਉਹ ਕਹਿੰਦਾ ਮੇਰੇ ਹੱਥੋਂ ਕੇ ਬਣਾਏ ਹੋਏ ਇਹ ਪੱਥਰ ਕੇ ਸਨਮ, ਤੂੰ ਬੁੱਤਖਾਨੇ ਮੇਂ ਖੁਦਾ ਬਣਾ ਬੈਠਾ ਹੈ। ਗੁਰਬਾਣੀ 'ਚ ਬੜਾ ਪਿਆਰਾ ਸ਼ਬਦ ਆਇਆ ਕਿ ਮੂਰਤੀ ਨੂੰ ਪੈਰ ਅਤੇ ਹੱਥਾਂ ਦੇ ਨਾਲ ਘੜ ਦਿੱਤਾ, ਉੱਪਰ ਮੂਰਤੀ ਘੜਨ ਵਾਲਾ ਬੈਠਦਾ ਹੈ ਮੂਰਤੀ ਦੇ ਉੱਪਰ। ਪਾਖਾਣ ਗੱਢ ਕੇ ਮੂਰਤ ਕੀਨੀ, ਦੇ ਕੇ ਛਾਤੀ ਪਾਉ। ਪਾਖਾਣ ਦਾ ਅਰਥ ਹੈ ਪੱਥਰ। ਪੱਥਰ ਨੂੰ ਜਿਹੜਾ ਘੜਨ ਵਾਲਾ, ਮੂਰਤੀ ਬਣਾਉਣ ਵਾਲਾ, ਉਹਨੇ ਕਿਧਰੇ ਪੈਰ ਰੱਖਿਆ, ਕਿਧਰੇ ਹੱਥ ਰੱਖਿਆ, ਪੱਥਰ ਦੇ ਨਾਲ ਆਪਣੇ ਹਥੌੜੇ ਛੈਣੀ ਨਾਲ ਉਹਨੂੰ ਇੱਕ ਸ਼ੇਪ ਦੇ ਦਿੱਤੀ ਮੂਰਤੀ ਦੀ। ਪਾਖਾਣ ਗੜ ਕੇ ਮੂਰਤ ਕੀਨੀ, ਦੇ ਕੇ ਛਾਤੀ ਪਾਉ। ਜੇ ਇਹ ਮੂਰਤ ਸੱਚੀ ਹੈ ਤਾਂ ਗੜਨਹਾਰੇ ਖਾਓ। ਜੇ ਮੂਰਤੀ ਸੱਚੀ ਹੈ ਤਾਂ ਇਹਨੂੰ ਬਣਾਉਣ ਵਾਲੇ ਨੂੰ ਪਹਿਲਾਂ ਖਾਣਾ ਚਾਹੀਦਾ ਵੀ ਤੂੰ ਮੇਰੇ ਥੌੜੀਆਂ ਛੈਣੇ ਚਲਾ ਦਿੱਤੇ। ਗੁਰਦੇਵ ਕਹਿ ਲੱਗੇ ਪਰਮਾਤਮਾ ਸਥਾਪਿਤ ਨਹੀਂ ਹੋ ਸਕਦਾ। ਜਿਹੜਾ ਤੇਰੇ ਕੋਲ ਸਥਾਪਿਤ ਹੋ ਰਿਹਾ, ਜਿਹਨੂੰ ਤੂੰ ਕਹਿ ਰਿਹਾ, ਜਿਹਨੂੰ ਮਨੁੱਖ ਬਣਾ ਦੇ, ਉਹ ਭਗਵਾਨ ਨਹੀਂ, ਕਿਉਂਕਿ ਭਗਵਾਨ 'ਤੇ ਆਦਿ ਤੋਂ ਹੈ ਨਾ, ਪਰਮਾਤਮਾ 'ਤੇ ਆਦਿ ਸੱਚ ਹੈ। ਅਤੇ ਜਦੋਂ ਤੂੰ ਥਾਪਿਆ ਨਹੀਂ, ਜਦੋਂ ਤੂੰ ਬਣਾਇਆ ਨਹੀਂ, ਉਦੋਂ ਵੀ ਉਹ ਭਗਵਾਨ ਸੀ। ਅਸੀਂ ਥਾਪ ਕੇ ਸਹੁਮੇ 'ਚ ਆ ਗਏ ਕਿ ਇਹ ਸਾਡੇ ਭਗਵਾਨ ਦੀ ਮੂਰਤੀ ਹੈ। ਮੈਨੂੰ ਖਿਮਾ ਕਰਨਾ, ਗੁਰੂ ਨਾਨਕ ਸਾਹਿਬ ਜੀ ਦੀ ਅਸਲੀ ਮੂਰਤੀ ਕੋਈ ਵੀ ਨਹੀਂ ਹੈ। ਆ ਫੇਸਬੁੱਕ 'ਤੇ 3-4 ਦਿਨ ਤੋਂ ਚੱਲ ਰਿਹਾ ਗੁਰੂ ਸਾਹਿਬ ਜੀ ਦੀਆਂ ਕਿਸੇ ਨੇ ਬਹੁਤ ਗਲਤ ਤਸਵੀਰਾਂ ਬਣਾ ਦਿੱਤੀਆਂ, ਬੜਾ ਦੁੱਖ ਹੋਇਆ, ਪਰ ਗੁਰੂ ਸਾਹਿਬ ਜੀ ਦੀ ਤਸਵੀਰ ਹੀ ਕੋਈ ਨਹੀਂ ਹੈ। ਗੁਰੂ ਨਾਨਕ ਸਾਹਿਬ ਜੀ ਦੀ ਅਸਲੀ ਤਸਵੀਰ ਬਾਣੀ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਅਸਲੀ ਤਸਵੀਰ ਤਾਂ ਗੁਰੂ ਗ੍ਰੰਥ ਸਾਹਿਬ ਹੈ। ਇਸ ਕਰਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਸਿੱਖ ਮੂਰਤੀ ਦਾ ਪੁਜਾਰੀ ਨਹੀਂ, ਗੁਰ ਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟ ਹੀ ਆਇਆ। ਪ੍ਰਿੰਸੀਪਲ ਸਤਵੀਰ ਸਿੰਘ ਜੀ ਨੇ ਇੱਕ ਕਿਤਾਬ ਲਿਖੀ ਬੜੀ ਪਿਆਰੀ, ਦਰਵੇਸ਼ੀ ਗਾਖੜੀ। ਉਹਦੇ ਵਿੱਚ ਇੱਕ ਬੜੀ ਪਿਆਰੀ ਕਥਨ ਆਉਂਦਾ, ਭਾਈ ਕਨ੍ਹੱਈਆ ਜੀ ਨੂੰ ਕੋਈ ਹਿੰਦੂ ਵੀਰ ਪੁੱਛਦਾ ਹੈ ਵੀ ਠੀਕ ਹੈ ਅਸੀਂ ਮੂਰਤੀ ਦੀ ਪੂਜਾ ਕਰਦੇ ਹਾਂ, ਪੂਜਾ ਤਾਂ ਤੁਸੀਂ ਵੀ ਕਰਦੇ ਹੋ, ਅਸੀਂ ਮੂਰਤੀ ਦੀ ਪੂਜਾ ਕਰਦੇ ਹਾਂ। ਉਹਨੇ ਸਵਾਲ ਕੀਤਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਪੂਜਾ ਕਰਦੇ ਹੋ, ਕੀ ਇਹ ਮੂਰਤੀ ਪੂਜਾ ਨਹੀਂ? ਤੁਸੀਂ ਵੀ ਸਾਡੇ ਵਾਂਗੂ ਪੈਸੇ ਚੜਾਉਂਦੇ ਹੋ, ਮੱਥਾ ਟੇਕਦੇ ਹੋ, ਸਾਰਾ ਕੁਝ ਕਰਦੇ ਹੋ। ਭਾਈ ਕਨ੍ਹੱਈਆ ਜੀ ਦਾ ਬੜਾ ਪਿਆਰਾ ਜਵਾਬ ਸੀ। ਭਾਈ ਸਾਹਿਬ ਕਹਿਣ ਲੱਗੇ ਜੇ ਤਾਂ ਸਿੱਖ ਸਿਰਫ ਮੱਥਾ ਟੇਕਣ ਤੱਕ ਅਤੇ ਪੈਸੇ ਚੜਾਉਣ ਤੱਕ ਸੀਮਤ ਹੈ ਤਾਂ ਮੈਂ ਮੰਨ ਸਕਦਾ, ਪਰ ਅਸੀਂ ਮੂਰਤੀ ਪੂਜਾ ਨਹੀਂ ਕਰਦੇ ਕਿਉਂਕਿ ਅਸੀਂ ਸ਼ਬਦ ਸਰਵਣ ਕਰਦੇ ਹਾਂ ਅਤੇ ਸ਼ਬਦ ਨੂੰ ਜੀਵਨ 'ਚ ਕਮਾਉਂਦੇ ਹਾਂ। ਜਿਹੜਾ ਸ਼ਬਦ ਨੂੰ ਸਰਵਣ ਕਰਕੇ ਜੀਵਨ 'ਚ ਕਮਾ ਰਿਹਾ ਉਹ ਮੂਰਤੀ ਪੂਜਾ ਨਹੀਂ ਕਰ ਰਿਹਾ, ਉਹ ਸ਼ਬਦ ਦਾ ਪੁਜਾਰੀ ਹੈ। ਗੁਰਦੇਵ ਜੀ ਨੇ ਗੁਰਬਾਣੀ 'ਚ ਅਨੇਕਾਂ ਜਗ੍ਹਾ 'ਤੇ ਕਿਹਾ, ਸਿੱਖੋ ਸ਼ਬਦ ਪਿਆਰੇ ਹੋ, ਜਨਮ ਮਰਨ ਕੀ ਟੇਕ। ਮੇਰੇ ਕੋਲ ਨਾ ਗੋਰੇ ਕਈ ਵਾਰੀ ਸਕੂਲਾਂ ਦੇ ਆਉਂਦੇ ਨੇ ਕਈ ਜਗ੍ਹਾ 'ਤੇ, ਡਿਫਰੈਂਟ ਜਗ੍ਹਾ 'ਤੇ, ਅਤੇ ਉਹ ਫਿਰ ਗੁਰਦੁਆਰਿਆਂ ਦੀ ਵਿਜ਼ਿਟ ਜਦੋਂ ਹੁੰਦੀ ਹੈ ਅਸੀਂ ਉਹਨਾਂ ਨੂੰ ਦੱਸਦੇ ਹਾਂ ਇਹ ਮਹਾਰਾਜ ਜੀ ਦੀ ਪਾਲਕੀ ਹੈ, ਇਹ ਚੰਦੋਆ ਏ, ਇਹ ਚੌਰ ਸਾਹਿਬ ਹੈ, ਰੁਮਾਲਾ ਏ, ਉਹਨਾਂ ਵਾਸਤੇ ਬੜਾ ਸਰਪ੍ਰਾਈਜ਼ ਹੁੰਦਾ ਵੀ ਮਹਾਰਾਜ ਵਾਸਤੇ ਅਸੀਂ ਇੱਕ ਵੱਖਰਾ ਰੂਮ ਵੀ ਬਣਾਇਆ ਹੋਇਆ ਸੁੱਖ ਆਸਣ ਵਾਸਤੇ। ਔਰ ਵੀ ਆਰ ਗਿਵਿੰਗ ਫੁੱਲ ਰਿਸਪੈਕਟ ਕਿ ਕਿਸੇ ਦੇ ਘਰ ਮਹਾਰਾਜ ਦਾ ਸਰੂਪ ਜਾਣਾ, ਅਸੀਂ 5 ਜਣੇ ਲੈਣ ਵਾਸਤੇ ਆਉਂਦੇ ਹਾਂ, 5 ਜਣੇ ਛੱਡਣ ਵਾਸਤੇ ਆਉਂਦੇ ਹਾਂ। ਔਰ ਬੜੀ ਖੁਸ਼ੀ ਹੁੰਦੀ ਹੈ ਮਨ ਨੂੰ, ਦੱਸਦਿਆਂ ਵੀ ਉਹਨਾਂ ਦੇ ਫੇਸ ਇੰਪ੍ਰੈਸ਼ਨ ਜਦੋਂ ਪੜ੍ਹੀਦੇ ਹੈ।
ਪਰ ਅੰਦਰ ਕਿਧਰੇ ਇਹ ਦੁੱਖ ਹੈ ਕਿ ਅਸੀਂ ਸਤਿਕਾਰ ਸਾਰਿਆਂ ਤੋਂ ਵੱਧ ਕੀਤਾ ਹੈ ਪਰ ਦੂਸਰੇ ਪਾਸੇ ਅਸੀਂ ਵਿਚਾਰ ਬਹੁਤ ਘੱਟ ਕੀਤੀ ਹੈ। ਅਜੇ ਅਸੀਂ ਪੰਜਾਬੀ ਪੜ੍ਹਨ ਤੱਕ ਨਹੀਂ ਪਹੁੰਚ ਸਕੇ। ਪੰਜਾਬੀ ਸਿੱਖਾਂ ਨੂੰ ਕਹਿਣਾ ਪੈਂਦਾ ਵੀ ਆਣ ਕੇ ਪੜ੍ਹ ਲਓ, ਅਤੇ ਜੇ ਇਹੋ ਹੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਤੁਸੀਂ ਸ਼ੁਰੂ ਕਰ ਦੇਣਾ, ਹੋਪਫੁਲੀ 10% ਵੀ ਇੰਨੇ ਬੱਚਿਆਂ 'ਚੋਂ ਅਤੇ ਪੇਰੈਂਟਸ ਅਸੀਂ ਨਹੀਂ ਆਵਾਂਗੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਿੱਖਣ ਨਹੀਂ ਆ ਰਹੇ। ਜੇ ਸੰਡੇ ਨੂੰ ਖਿਮਾ ਕਰਨਾ ਗੁਰੂ ਕਾ ਲੰਗਰ ਅਤੇ ਜਲੇਬੀਆਂ ਪਕੌੜੇ ਨਾ ਬਣੇ ਹੋਣ, ਹੋਪਫੁਲੀ ਇਹ ਵੀ ਘੱਟ ਜਾਣ, ਅੱਧੇ ਘੱਟ ਰਹਿ ਜਾਣ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ ਹਾਂ, ਜਿਹੜਾ ਗਿਆਨ ਸੀ ਨਾ ਅੰਤਰ ਆਤਮਾ ਦੇ ਗਿਆਨ ਦੀ ਭੁੱਖ ਹੀ ਨਹੀਂ ਲੱਗੀ, ਇਸੇ ਕਰਕੇ ਅਜੇ ਦੀਵਾਨ ਦੀ ਸਮਾਪਤੀ ਨਹੀਂ ਹੁੰਦੀ, ਲੰਮੀ ਲੈਣ ਲੰਗਰ ਦੇ ਵਿੱਚ ਲੱਗ ਜਾਂਦੀ। ਅੱਧਾ ਘੰਟਾ ਖਲੋ ਸਕਦੇ ਹਾਂ ਬੈਠ ਕੇ ਗੁਰੂ ਦੇ ਸ਼ਬਦ ਨੂੰ ਨਹੀਂ ਸੁਣਦੇ। ਭਾਈ ਸਾਹਿਬ ਭਾਈ ਕਨ੍ਹੱਈਆ ਜੀ ਦਾ ਕਥਨ ਠੀਕ ਹੈ, ਮਹਾਰਾਜ ਕਹਿਣ ਲੱਗੇ ਵਾਹਿਗੁਰੂ ਨੂੰ ਕੋਈ ਥਾਪ ਨਹੀਂ ਸਕਦਾ ਅਤੇ ਜਿਹੜਾ ਥਾਪਿਆ ਜਾਵੇ ਉਹ ਵਾਹਿਗੁਰੂ ਨਹੀਂ ਹੋ ਸਕਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਉਹ ਕਿਸੇ ਦਾ ਪੈਦਾ ਕੀਤਾ ਹੋਇਆ ਨਹੀਂ ਹੈ, ਉਹਨੂੰ ਕੋਈ ਮਾਂ ਪਿਓ ਪੈਦਾ ਨਹੀਂ ਕਰ ਸਕਦੇ, ਕਿਉਂਕਿ ਸਭ ਨਾ ਕਾ ਮਾਂ ਪਿਓ ਆਪ ਹੈ। ਉਹਨੇ ਸਾਰਿਆਂ ਨੂੰ ਪੈਦਾ ਕੀਤਾ, ਉਹਨੂੰ ਕੋਈ ਪੈਦਾ ਨਹੀਂ ਕਰ ਸਕਦਾ। ਇਹ ਜਿਸ ਪਰਮਾਤਮਾ ਦਾ ਤੁਸੀਂ ਸਿਮਰਨ ਕਰਨਾ, ਬੰਦਗੀ ਕਰਨੀ ਹੈ, ਇਹ ਉਹਦੇ ਬਾਰੇ ਗੁਰੂ ਸਾਹਿਬ ਦੱਸ ਰਹੇ ਨੇ, ਅਤੇ ਗੁਰੂ ਤੋਂ ਜ਼ਿਆਦਾ ਕੋਈ ਨਹੀਂ ਦੱਸ ਸਕਦਾ। ਇਸ ਕਰਕੇ ਜਿਹੜੀਆਂ ਤਸਵੀਰਾਂ ਦੀ ਇਹ ਚਾਈਨਾ 'ਚੋਂ ਬਣੀਆਂ ਗੁਰੂ ਨਾਨਕ ਸਾਹਿਬ ਦੀਆਂ ਮੂਰਤੀਆਂ ਸਾਡੀਆਂ ਦੁਕਾਨਾਂ 'ਤੇ ਪਈਆਂ, ਤੁਸੀਂ ਬਰੋਡਵੇ ਚਲੇ ਜਾਓ, ਸਾਡੇ ਘਰਾਂ 'ਚ ਪਈਆਂ ਹੋਈਆਂ, ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਮੂਰਤੀ ਬਣਾ ਕੇ ਪੂਜਾ ਸ਼ੁਰੂ ਕਰ ਦਿੱਤੀ ਹੈ। ਪੜ੍ਹ ਅਸੀਂ ਜਪ ਜੀ ਰਹੇ ਹਾਂ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਸਾਡੇ ਘਰ 'ਚ ਗੁਰੂ ਨਾਨਕ ਜੀ ਨੂੰ ਅਸੀਂ ਸਥਾਪਨ ਕਰ ਦਿੱਤਾ। ਪਰ ਕਹਿੰਦੇ ਉਹ ਕਿਸੇ ਦੇ ਕੁੱਖ ਵਿੱਚੋਂ ਪੈਦਾ ਨਹੀਂ ਹੁੰਦਾ, ਸੋ ਮੁੱਖ ਜਲੈ ਜਿਤ ਕਹੈ ਠਾਕੁਰ ਜੋਨੀ, ਆਪੇ ਆਪ ਨਿਰੰਜਣ ਸੋਏ। ਫਿਰ ਮਹਾਰਾਜ ਕਹਿੰਦੇ ਉਹ ਆਪਣੇ ਆਪ ਤੋਂ ਪੈਦਾ ਹੋਇਆ, ਉਹਨੂੰ ਕੋਈ ਪੈਦਾ ਨਹੀਂ ਕਰ ਸਕਦਾ। ਅੱਜ ਸਾਇੰਸ ਇਹ ਗੱਲ ਕਹਿੰਦੀ ਹੈ, ਜਿਹੜਾ ਫਸਟ ਲਾਈਫ ਦਾ ਜਿਹੜਾ ਸੈੱਲ ਸੀ ਉਹ ਆਪਣੇ ਆਪ ਤੋਂ ਪੈਦਾ ਹੋਇਆ। ਗੁਰਮਤਿ ਕਹਿੰਦੀ ਆਪਣੇ ਆਪ ਤੋਂ ਨਹੀਂ, ਉਹਨੂੰ ਵੀ ਵਾਹਿਗੁਰੂ ਨੇ ਪੈਦਾ ਕੀਤਾ ਹੈ। ਉਚਾਰਨ ਕਰਿਓ ਸਤਨਾਮ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਓਂ। ਨਾਓਂ ਦਾ ਮਤਲਬ ਆਪਣੇ ਨਿਯਮ, ਹੁਕਮ, ਵੀ ਇਹ ਚੰਦਰਮਾ ਇੱਧਰ ਨੂੰ ਜਾਏਗਾ ਜੀ, ਸੂਰਜ, ਇਹ ਨਹੀਂ ਵੀ ਉਹ ਭੱਜੇ ਫਿਰਦੇ ਆਪਣੀ ਰਜਾ 'ਚ, ਜੇ ਇਸ ਤਰ੍ਹਾਂ ਭੱਜੇ ਫਿਰਦੇ ਹੁਣ ਕਦੇ ਦੇ ਖਤਮ ਹੋ ਜਾਂਦਾ ਸਾਰਾ ਕੁਝ। ਗੁਰੂ ਕਹਿੰਦੇ ਆਪਣੇ ਆਪ ਤੋਂ ਉਹ ਨਿਰੰਜਨ ਮਾਇਆ ਦੀ ਕਾਲਖ ਤੋਂ ਰਹਿਤ ਪੈਦਾ ਹੋਇਆ, ਆਪੇ ਆਪ ਆਪਣੇ ਆਪ ਤੋਂ ਨਿਰੰਜਨ ਸੋਏ। ਨਿਰੰਜਨ ਦੋ ਸ਼ਬਦਾਂ ਦਾ ਸੁਮੇਲ ਹੈ, ਅੰਜਣ ਦਾ ਅਰਥ ਹੁੰਦਾ ਕਾਲਖ, ਸੰਸਾਰ ਜਿਹੜਾ ਹੈ ਨਾ ਕਾਲਖ ਹੈ, ਸਾਡੇ ਅੰਦਰ ਵੀ ਕਾਲਖ ਭਰੀ ਪਈ ਹੈ, ਸੰਸਾਰ ਕਾਲਖ ਹੈ ਅਤੇ ਸੰਸਾਰ ਦੇ ਵਿੱਚ ਵਸਦਾ ਹੋਇਆ ਪਿੱਛੇ ਨਿਰੰਕਾਰ ਜਿਹੜਾ ਹੈ ਨਾ ਉਹ ਕਾਲਖ ਤੋਂ ਰਹਿਤ ਹੈ, ਉਸ ਦਾ ਨਾਮ ਭਾਵ ਉਹਦਾ ਚਿੰਤਨ ਵੀ ਕਾਲਖ ਤੋਂ ਰਹਿਤ ਹੈ। ਇਸ ਕਰਕੇ ਜਿੰਨੇ ਵੀ ਅਸੀਂ ਸੰਸਾਰ ਦਾ ਚਿੰਤਨ ਕਰਦੇ ਹਾਂ ਸਾਡੇ ਅੰਦਰ ਕਿਧਰੇ ਨਾ ਕਿਧਰੇ ਕੋਈ ਨਾ ਕੋਈ ਮੈਲ ਹੈ, ਚਾਹੇ ਉਹ ਹਉਮੈ ਦੀ ਹੈ, ਚਾਹੇ ਉਹ ਲਾਲਚ ਦੀ ਹੈ, ਚਾਹੇ ਉਹ ਕ੍ਰੋਧ ਦੀ ਹੈ, ਚਾਹੇ ਉਹ ਕਾਮ ਦੀ ਹੈ। ਔਰ ਕ੍ਰੋਧ ਸਾਡੇ ਅੰਦਰ ਇੰਨਾ ਪ੍ਰਬਲ ਹੋ ਗਿਆ, ਅਜੇ ਜਿੱਥੇ ਅਸੀਂ ਕ੍ਰੋਧ 'ਤੇ ਕਾਬੂ ਰੱਖਣਾ ਸਿੱਖਣਾ ਸੀ, ਉਸੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਅਸੀਂ ਐਡਾ ਗੰਦ ਇੱਕ ਦੂਜੇ ਨੂੰ ਬੋਲਦੇ ਹਾਂ, ਮੈਂ ਸੁਣਨਾ ਹੀ ਛੱਡ ਦਿੱਤੇ ਹੈ। ਗੁਰੂ ਘਰ 'ਚ ਜਿਹੜੀ ਲੜਾਈ ਹੁੰਦੀ ਹੈ, ਔਰ ਗੁਰੂ ਸਾਹਿਬ ਦੇ ਸਤਿਕਾਰ ਲਈ ਲੜ ਰਹੇ ਹੁੰਦੇ ਹਾਂ, ਪੱਗਾਂ ਲਾ ਰਹੇ ਹੁੰਦੇ ਹਾਂ, ਪੱਗ ਕਿਹਦੀ? ਗੁਰੂ ਸਾਹਿਬ ਜੀ ਦੀ। ਕੇਸ ਕਿਹਦੇ? ਗੁਰੂ ਸਾਹਿਬ ਜੀ ਦੇ। ਸਿੱਖ ਕਿਹਦਾ? ਗੁਰੂ ਸਾਹਿਬ ਜੀ ਦਾ। ਅਤੇ ਗੁਰੂ ਦੀ ਹਜ਼ੂਰੀ ਵਿੱਚ ਅਸੀਂ ਇੱਕ ਦੂਜੇ ਸਿੱਖਾਂ ਦੀਆਂ ਦਸਤਾਰਾਂ ਲਾ ਕੇ ਕਿੰਨੂੰ ਖੁਸ਼ ਕਰ ਰਹੇ ਹਾਂ। ਮੇਰਾ ਤਾਂ ਗੁਰੂ ਕਹਿ ਰਿਹਾ ਸੀ ਮੇਰੇ ਸਿੱਖਾਂ ਦਾ ਪਿਆਰ ਸਭ ਤੋਂ ਵੱਧ ਹੈ, ਗੁਰਸਿੱਖਾਂ, ਜਿਸ ਗੁਰੂ ਦੇ ਸਤਿਕਾਰ ਦੀ ਗੱਲ ਕਰਦੇ ਹਾਂ, ਗੁਰਸਿੱਖਾਂ ਇੱਕੋ ਪਿਆਰ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਗੁਰਮਿੱਤਾਂ ਪੁੱਤਾਂ ਭਾਈਆਂ, ਸਭ ਤੋਂ ਵੱਧ ਪਿਆਰ। ਮਹਾਰਾਜ ਕਹਿੰਦੇ ਕਾਲਖ ਹੈ, ਪਰ ਦੁੱਖ ਦੀ ਗੱਲ ਇਹ ਹੈ ਵੀ ਕਾਲਖ ਹੁੰਦਿਆਂ ਵੀ ਕਹਿੰਦਾ ਮੈਂ ਦੂਸਰੇ ਦੀ ਕਾਲਖ ਨਹੀਂ ਦੇਖ ਸਕਦਾ। ਚੋਰ ਅਸੀਂ ਸਾਰੇ ਹੀ ਹਾਂ, ਪਰ ਲੱਗੇ ਹੋਏ ਹਾਂ ਡਾਂਗ ਫੜ ਕੇ ਵੀ ਉਹ ਵਾਲਾ ਚੋਰ ਮਾਰਨਾ। ਮਹਾਰਾਜ ਕਹਿੰਦੇ ਪਹਿਲੋਂ ਆਪਣੇ ਅੰਦਰ ਵਾਲਾ ਚੋਰ ਮਾਰ, ਫਿਰ ਗੱਲ ਕਰੀ। ਇਹ ਪੱਥਰ ਪਹਿਲੋਂ ਉਹ ਮਾਰੇ ਜਿਹਨੇ ਕਦੀ ਪਾਪ ਨਹੀਂ ਕੀਤਾ ਹੈ। ਧਰਮ 'ਤੇ ਆਪ ਸਵਾਰੇ, ਮੈਂ ਮਿਲੈ ਮੈਂ ਮਿਲਿਆ ਸੁੱਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਪਰਮਾਤਮਾ ਮੈਲ ਤੋਂ ਰਹਿਤ ਹੈ, ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੋਂ ਦਾਤਾ। ਹੁਣ ਉਸ ਮੈਲ ਨੂੰ ਨਿਰਾਸ਼ਤਾ ਵਿੱਚ ਵੀ ਨਹੀਂ ਖੜਨਾ। ਕਈ ਘਰ ਬਾਰ ਛੱਡ ਗਏ, ਨਿਰਾਸ਼ ਹੋ ਗਏ ਵੀ ਇਹਦਾ ਕੋਈ ਹੱਲ ਨਹੀਂ। ਗੁਰੂ ਸਾਹਿਬ ਕਹਿੰਦੇ ਹੱਲ ਹੈਗਾ ਆ, ਪਰ ਤੂੰ ਕਰਨ ਵਾਲਾ ਬਣ ਹੈ ਥੋੜ੍ਹਾ ਔਖਾ। ਬੱਚੇ ਨੂੰ ਨਵਾਉਣਾ ਹੋਏ ਨਾ ਬੜਾ ਮੁਸ਼ਕਲ ਹੁੰਦਾ,
ਮਾਂ ਕਈ ਤਰਲੇ ਪਾਉਂਦੀ, ਕਈ ਲਾਲਚ ਦਿੰਦੀ, ਫਿਰ ਕਈ ਵਾਰੀ ਕੁੱਟਮਾਰ ਵੀ ਕਰ ਦਿੰਦੀ ਹੈ ਭਈ ਪੁੱਤਰ ਤੂੰ ਨਹਾਉਣਾ ਨਹੀਂ, ਮੈਂ ਤਾਂ ਤੈਨੂੰ ਸਾਫ਼ ਸੁਥਰਾ ਦੇਖਣਾ ਚਾਹੁੰਦੀ ਹਾਂ। ਲੋਕ ਕੀ ਕਹਿਣਗੇ? ਗੁਰੂ ਕਹਿੰਦਾ ਸਿੱਖਾ ਮੈਂ ਵੀ ਤੈਨੂੰ ਪਵਿੱਤਰ ਦੇਖਣਾ ਚਾਹੁੰਦਾ, ਲੋਕ ਤੇਰੀ ਦਸਤਾਰ ਅਤੇ ਕੇਸ ਦੇਖਣ ਅਤੇ ਇਹ ਵੀ ਦੇਖਣ ਵੀ ਤੇਰੇ ਹਿਰਦੇ ਵਿੱਚ ਵੀ ਪਵਿੱਤਰਤਾ ਹੈ। ਜਿਨ ਸੇਵਿਆ ਤਿਨ ਪਾਇਆ ਮਾਣ, ਬੜਾ ਸੋਹਣਾ ਕਥਨ ਮੈਂ ਵਿਦਵਾਨ ਦਾ ਪੜ੍ਹ ਰਿਹਾ ਸੀ। ਕਹਿਣ ਲੱਗਾ ਸੇਵਾ ਲਈ ਦੋ ਜਾਣੇ ਚਾਹੀਦੇ ਨੇ। ਕਿਹਦੀ ਸੇਵਾ ਕਰਨੀ ਹੈ ਤੂੰ? ਕੋਈ ਦੂਸਰਾ ਚਾਹੀਦਾ। ਸਿਮਰਨ ਲਈ ਤੇਰੀ ਇਕਾਗਰਤਾ ਚਾਹੀਦੀ ਹੈ। ਸਿਮਰਨ ਤੂੰ ਇਕੱਲਾ ਹੀ ਕਰ ਸਕਦਾ, ਜਾ ਰਿਹਾ ਆ ਰਿਹਾ ਤੂੰ ਇਕੱਲਾ ਆ, ਕਿੱਥੇ ਮਰਜ਼ੀ ਸਿਮਰਨ ਕਰ, ਪਰ ਜਿੱਥੇ ਸੇਵਾ ਕਰਨੀ ਹੈ ਉੱਥੇ ਕੋਈ ਦੂਸਰਾ ਚਾਹੀਦਾ। ਆਹ ਲੰਗਰ ਤਾਂ ਹੀ ਬਣ ਰਿਹਾ ਨਾ ਕੋਈ ਛਕਣ ਵਾਲਾ ਆ ਰਿਹਾ, ਅਤੇ ਕਲਾਸਾਂ ਤਾਂ ਹੀ ਲੱਗ ਰਹੀਆਂ ਕੋਈ ਪੜ੍ਹਨ ਵਾਲਾ ਆ ਰਿਹਾ। ਅਤੇ ਪਰ ਇੱਥੇ ਗੁਰੂ ਕਹਿਣ ਲੱਗੇ ਜਿਨ ਸੇਵਿਆ ਤਿਨ ਪਾਇਆ ਮਾਣ, ਜਿਨ੍ਹਾਂ ਨੇ ਸੇਵਾ ਕੀਤੀ। ਇੱਥੇ ਸੇਵਾ 'ਤੇ ਜਿਹੜਾ ਦਿਸਦਾ ਨਹੀਂ ਉਹਦੀ ਕਰ ਰਹੇ ਹਾਂ, ਉਹਦੀ ਸੇਵਾ ਹੈ ਆਪਣੇ ਆਪ ਨੂੰ ਮਿਟਾਉਣਾ ਹੀ ਉਸਦੀ ਸੇਵਾ ਹੈ। ਸੇਵਾ ਕਰਤ ਹੋਏ ਨਿਹ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਕਾਮਨਾ ਹੀ ਕੋਈ ਨਹੀਂ ਬਚੀ, ਕੀ ਚਾਹੀਦਾ ਜੀ? ਕੁਝ ਨਹੀਂ ਚਾਹੀਦਾ। ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨਪ੍ਰੀਤ ਚਰਨ ਕਮਲਾਰੇ, ਕੁਝ ਵੀ ਨਹੀਂ ਚਾਹੀਦਾ। ਜਿਹੜੀ ਕੋਈ ਵੀ ਇੱਛਾ ਨਹੀਂ ਹੈ ਨਾ, ਇੱਕ ਜਗ੍ਹਾ 'ਤੇ ਆਣ ਕੇ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਨਿਰ ਇੱਛਤ ਹੋਣਾ ਪੈਂਦਾ। ਜਿਹੜੀ ਨਿਰ ਇੱਛਤ ਹੈ ਨਾ, ਯੋਗੀਆਂ ਵਾਲੀ ਸੁਣ ਨਹੀਂ ਹੈ, ਗੁਰਮਤ ਦੇ ਵਿੱਚ ਸੰਸਾਰ ਦੀਆਂ ਇੱਛਾਵਾਂ ਦਾ ਤਿਆਗ ਕਰਨਾ ਅਤੇ ਸਿਰਫ ਪਰਮਾਤਮਾ ਦੀ ਇੱਛਾ ਰੱਖਣੀ, ਇਹ ਨਿਰਇੱਛਤ ਹੈ। ਹੁਣ ਗੁਰੂ ਕਹਿਣ ਲੱਗੇ ਜਿਨ੍ਹਾਂ ਨੇ ਸੇਵਾ ਕੀਤੀ, ਜਿਨ ਸੇਵਿਆ, ਉਹ ਨਿਰੰਜਣ ਜਿਹੜਾ ਆਪਣੇ ਆਪ ਤੋਂ ਪੈਦਾ ਹੋਇਆ, ਜਿਹਨੂੰ ਕੋਈ ਪੈਦਾ ਨਹੀਂ ਕਰ ਸਕਦਾ, ਜਿਸ ਨੂੰ ਕੋਈ ਥਾਪ ਨਹੀਂ ਸਕਦਾ, ਉਸ ਨੂੰ ਜਿਸ ਨੇ ਸੇਵਿਆ ਭਾਵ ਜਿਸ ਨੇ ਉਹਦਾ ਸਿਮਰਨ ਕੀਤਾ, ਉਹ ਸੁਖੀ ਹੋ ਗਿਆ। ਔਰ ਜਿਸ ਘੜੀ ਵੀ ਤੁਸੀਂ ਸਿਮਰਨ ਕਰੋਗੇ ਸੁਖੀ ਹੋਵੋਗੇ। ਜਿਸ ਪਲ ਵੀ ਸੰਸਾਰ 'ਚ ਜੁੜੇ ਪਏ ਹਾਂ, ਦੁਖੀ ਹਾਂ, ਇੱਕ ਪਲ ਲਈ ਬਾਹਰ ਨਿਕਲੋ, ਉਸ ਦਾ ਚਿੰਤਨ ਕਰੋ ਜਿਸ ਨੇ ਪੈਦਾ ਕੀਤਾ, ਬਸ ਸੁਖੀ ਹੋ ਜਾਂਗੇ। ਸਹਿਜ ਪਾਠ ਕਰ ਰਹੇ ਹਾਂ, ਪਿਆਰ ਨਾਲ ਕਰਦਿਆਂ ਕਰਦਿਆਂ, ਇਹ ਇੱਕ ਦਿਨ ਦੀ ਖੇਡ ਨਹੀਂ। ਕਈ ਵਾਰੀ ਮੈਂ ਦੇਖਦਾ ਪਾਠ ਕਰਨਾ ਛੱਡ ਦਿੰਦੇ ਹਾਂ, ਮੈਨੂੰ ਕਈ ਮਿਲਦੇ ਆ ਜੀ ਗਿਆਨੀ ਜੀ ਮਨ ਨਹੀਂ ਲੱਗਦਾ ਇਸ ਕਰਕੇ ਛੱਡ ਦਿੱਤਾ। ਨਹੀਂ, ਮਨ ਨਹੀਂ ਲੱਗਦਾ ਅਤੇ ਵਾਰ ਵਾਰ ਕਰੋ ਤਾਂ ਕਿ ਮਨ ਲੱਗ ਜਾਵੇ। ਸਾਹਿਬ ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਜਿਨ੍ਹਾਂ ਨੇ ਸਿਮਰਿਆ, ਜਿਨ੍ਹਾਂ ਨੇ ਵਾਹਿਗੁਰੂ ਦਾ ਚਿੰਤਨ ਕੀਤਾ, ਉਹਨਾਂ ਨੂੰ ਉਹਦੀ ਹਜ਼ੂਰੀ ਵਿੱਚ ਮਾਣ ਪ੍ਰਾਪਤ ਹੋਇਆ। ਇਹ ਵਾਲੀ ਹਜ਼ੂਰੀ ਨਹੀਂ, ਇੱਥੇ ਤਾਂ ਵੋਟਾਂ ਪਾ ਕੇ ਜਿਹੜਾ ਮਰਜ਼ੀ ਜਿਤਾ ਦਿਓ। ਆ ਦਿੱਲੀ ਦੇ ਵਿੱਚ ਵੋਟਾਂ ਹੋਈਆਂ, ਮੈਨੂੰ ਖਿਮਾ ਕਰਨਾ, ਜਿਹੜੇ ਕਹਿੰਦੇ ਨੇ ਗੁਰਮਤ ਹੈ, ਕਿਤੇ ਗੁਰਮਤ ਵਿੱਚ ਇਲੈਕਸ਼ਨ ਹੈ ਹੀ ਨਹੀਂ। ਜਿਹੜਾ ਵੀ ਧੜਾ ਜਿੱਤ ਜਾਵੇ ਕਿਤੇ ਵੀ ਇਲੈਕਸ਼ਨ ਦੇ ਵਿੱਚ, ਦੁਨੀਆ ਭਰ ਵਿੱਚ, ਉਹ ਧੜਾ ਜਿੱਤਦਾ ਹੈ, ਮੈਨੂੰ ਖਿਮਾ ਕਰਨਾ, ਗੁਰਮਤ ਹਾਰ ਜਾਂਦੀ ਹੈ, ਕਿਉਂਕਿ ਗੁਰਮਤ ਵਿੱਚ ਇਲੈਕਸ਼ਨ ਨਹੀਂ ਸੀ। ਦਸ ਗੁਰੂ ਸਾਹਿਬਾਨ ਦੇ ਵੇਲੇ ਕਿੱਧਰੇ ਇਲੈਕਸ਼ਨ ਹੋਈ ਹੋਵੇ? ਆ ਜਿਹੜੇ ਕਹਿੰਦੇ ਆ ਗੋਰਿਆਂ ਨੇ ਸਿੱਖ ਰਹਿਤ ਮਰਿਆਦਾ ਬਣਾਈ, ਇਲੈਕਸ਼ਨ ਵੀ ਅਤੇ ਗੁਰਦੁਆਰਾ ਐਕਟ ਵੀ ਅਤੇ ਗੋਰਿਆਂ ਨੇ ਬਣਾਇਆ, ਉਹਨੂੰ ਕਿਉਂ ਅਸੈਪਟ ਕਰੀ ਬੈਠੇ ਆ? ਉਹਦਾ ਤਾਂ ਨਹੀਂ ਤੁਸੀਂ ਵਿਰੋਧ ਕਰਦੇ। ਪਾਤਸ਼ਾਹ ਕਹਿਣ ਲੱਗੇ ਜਿਨ੍ਹਾਂ ਨੇ ਵਾਹਿਗੁਰੂ ਨੂੰ ਸਿਮਰਿਆ, ਵਾਹਿਗੁਰੂ ਦੀ ਹਜ਼ੂਰੀ ਵਿੱਚ ਉਹਨਾਂ ਨੂੰ ਮਾਣ ਮਿਲਿਆ, ਉਹ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਇਹ ਮਾਣ ਸੀ ਉਹਨੂੰ, ਫਿਰ ਪਰਵਾਹ ਨਹੀਂ ਕੋਈ ਬੰਦਾ ਉਹਦੇ ਨਾਲ ਤੁਰਦਾ ਨਹੀਂ ਤੁਰਦਾ, ਕੋਈ ਵੋਟ ਮਿਲਦੀ ਨਹੀਂ ਮਿਲਦੀ, ਕਿਉਂਕਿ ਉਹਨੂੰ ਪਤਾ ਹੈ ਵੀ ਸੰਸਾਰ ਨਾਲ ਤੁਰ ਵੀ ਪਵੇ ਅਤੇ ਜੇ ਵਾਹਿਗੁਰੂ ਦੀ ਹਜ਼ੂਰੀ 'ਚ ਪ੍ਰਵਾਨ ਨਹੀਂ ਤਾਂ ਫਿਰ ਕੋਈ ਲੇਖਾ ਨਹੀਂ, ਕੋਈ ਕਿਸੇ ਲੇਖੇ ਵਿੱਚ ਨਹੀਂ ਹੈ ਸਾਰਾ ਕੁਝ। ਨਾਨਕ ਗਾਵੀਐ ਗੁਣੀ ਨਿਧਾਨ, ਉਹਦਾ ਸਿਮਰਨ ਕਿਵੇਂ ਕਰੀਏ? ਮਹਾਰਾਜ ਕਹਿੰਦੇ ਉਹਨੂੰ ਗਾਓ, ਸਿਫਤੋ ਸਲਾਹ ਕਰੋ। ਹੁਣ ਗਾਉਣ ਨੂੰ ਤਾਂ ਮੈਂ ਵੀ ਗਾ ਰਿਹਾ ਹਾਂ, ਕੋਈ ਢੰਗ ਆ, ਕੋਈ ਕੀਰਤਨੀਆਂ ਗਾ ਰਿਹਾ, ਬਹੁਤ ਸੰਸਾਰ ਗਾ ਰਿਹਾ। ਇਹ ਗਾਉਣਾ ਬਾਹਰ ਦਾ ਹੈ, ਅੰਦਰ ਮਨ ਜਿਸ ਦਿਨ ਗਾਵੇ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਮਨ ਗਾਵੇ। ਸ਼ੁਰੂਆਤ ਤਨ ਤੋਂ ਹੈ, ਸ਼ੁਰੂਆਤ ਜ਼ੁਬਾਨ ਤੋਂ ਹੈ, ਵਾਹਿਗੁਰੂ ਦੀ ਸਿਫਤੋ ਸਲਾਹ ਜ਼ੁਬਾਨ ਤੋਂ ਸ਼ੁਰੂ ਕਰਨੀ ਸੀ। ਰਸਨਾ ਗੁਣ ਗੋਪਾਲ ਨਿਧ ਗਾਇਣ, ਰਸਨਾ ਤੋਂ ਗਾਉਂਦਿਆਂ ਗਾਉਂਦਿਆਂ ਮਨ ਗਾਉਣ ਲੱਗ ਪਏ। ਤੁਸੀਂ ਦੇਖ ਲੈਣਾ ਭੁੱਖ ਸਾਨੂੰ ਹਰ ਵੇਲੇ ਨਹੀਂ ਲੱਗਦੀ, ਪਰ ਜਿਹੜਾ ਸਾਡਾ ਪਸੰਦੀਦਾ ਭੋਜਨ ਹੈ ਸੁਰਤ ਵਿੱਚ ਰਹਿੰਦਾ ਵੀ ਕੱਲ੍ਹ ਨੂੰ ਪੀਜ਼ਾ ਖਾਣਾ, ਪਰਸੋਂ ਨੂੰ ਪਰੌਂਠੇ ਖਾਣੇ ਨੇ, ਇਹ ਸੁਰਤ ਵਿੱਚ ਵੱਸ ਗਿਆ, ਮਨ ਉਸ ਚੀਜ਼ ਨੂੰ ਪਸੰਦ ਕਰ ਰਿਹਾ ਹੈ। ਜਦੋਂ ਮਨ ਇਹ ਗੱਲ ਕਵੇ ਕਿ ਵਾਹਿਗੁਰੂ ਜੀ ਮਨ ਲੋਚੈ ਹਰ ਮਿਲਣ ਨੂੰ ਕਿਉਂ ਦਰਸ਼ਨ ਪਾਈਆ, ਜਦੋਂ ਮਨ ਕਵੇ ਹਾਂ ਤੁਮਰੀ ਕਰੋ ਨਿਤ ਆਸ ਪ੍ਰਮੋਹੇ ਕਬ ਗੱਲ ਲਾਵੇਂਗੇ, ਮਨ ਗਾ ਰਿਹਾ ਨਾ, ਫਿਰ ਜ਼ੁਬਾਨ ਤੋਂ ਸ਼ੁਰੂ ਹੋਇਆ ਮਨ ਤੱਕ ਸਫ਼ਰ ਪਹੁੰਚ ਗਿਆ।
ਨਾਨਕ ਗਾ ਵੀ ਹੈ ਗੁਣੀ ਨਿਧਾਨ ਗੁਣਾਂ ਦੇ ਖਜ਼ਾਨੇ ਨੂੰ। ਇੱਥੇ ਇੱਕ ਗੁਣ ਹੋਵੇ ਤਾਂ ਅਸੀਂ ਸੰਸਾਰ ਨੂੰ ਦੱਸਣ ਤੁਰ ਪੈਂਦੇ ਹਾਂ। ਗੁਰਮੁਖ ਦੇ ਅੰਦਰ ਸਾਰੇ ਰੱਬੀ ਗੁਣ ਨੇ, ਗੁਰੂ ਸਾਹਿਬਾਨ ਦੇ ਅੰਦਰ ਗੁਰੂ ਸਾਹਿਬ ਪਰਮੇਸ਼ੁਰ ਦੇ ਸਾਰੇ ਗੁਣਾਂ ਨਾਲ ਭਰਪੂਰ ਨੇ, ਪਰ ਫਿਰ ਵੀ ਕਹਿੰਦੇ ਨੇ ਨਾ ਹੋ ਜਤੀ ਸਤੀ ਨਹੀਂ ਪੜ੍ਹਿਆ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨਕੀ ਸ਼ਰਣਾ ਜਿੰਤੂ ਨਾਹੀਂ ਵਿਸਰਿਆ। ਗਾਵੀਐ ਸੁਣੀਐ ਮਨ ਰੱਖੀਐ ਭਾਉ। ਅਗਲੀ ਅਵਸਥਾ ਇਹ ਆ ਗਈ ਵੀ ਜਿਹੜਾ ਤੂੰ ਗਾਇਆ ਹੈ ਨਾ, ਜਿਹੜਾ ਤੂੰ ਸੁਣਿਆ ਉਹਨੂੰ ਪਿਆਰ ਕਰ। ਗਾਇਆ ਤੂੰ ਤਾਂ ਇਹ ਸੀ ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਇਹਦੇ ਨਾਲ ਪਿਆਰ ਚਾਹੀਦਾ ਸੀ ਵੀ ਸੱਚ ਬੋਲਣਾ ਚਾਹੀਦਾ, ਪਰ ਸੱਚ ਸਾਡੇ ਜੀਵਨ 'ਚ ਆ ਨਹੀਂ ਸਕਿਆ। ਮੈਂ ਹੈਰਾਨ ਹੋ ਜਾਂਦਾ, ਜ਼ਿੰਦਗੀ ਲੰਘ ਜਾਂਦੀ ਹੈ ਦੂਸਰਿਆਂ ਦੇ ਉਂਗਲਾਂ ਕੀਤੀਆਂ ਹੀ। ਸਾਡੇ ਸਿੱਖਾਂ ਵਿੱਚ ਇਹ ਸੁਭਾਅ ਬਣ ਗਿਆ ਵੀ ਅਸੀਂ ਜਿੱਥੇ ਇਕੱਠੇ ਹੁੰਦੇ ਹਾਂ ਇੱਕ ਧੜਾ ਦੂਜੇ ਧੜੇ ਨੂੰ ਮਾੜਾ ਕਹਿ ਰਿਹਾ, ਇੱਕ ਧੜਾ ਦੂਜੇ ਨੂੰ ਬਾਹਮਣ ਕਹਿ ਰਿਹਾ, ਦੂਜਾ ਦੂਜੇ ਨੂੰ ਨਾਸਤਿਕ ਕਹਿ ਰਿਹਾ, ਕਾਮਰੇਡ ਕਹਿ ਰਿਹਾ, ਪਰ ਆਪਣੇ ਆਪਣੇ ਅੰਦਰ ਝਾਤ ਮਾਰ ਕੇ ਦੇਖੀ ਨਹੀਂ ਵੀ ਅਸੀਂ ਕਿੱਥੇ ਖੜ੍ਹੇ ਹਾਂ ਗੁਰੂ ਦੀ ਸਿੱਖੀ ਦੇ ਅੰਦਰ। ਮਹਾਰਾਜ ਕਹਿਣ ਲੱਗੇ ਜਿਹੜਾ ਤੂੰ ਗਾ ਰਿਹਾ ਨਾ ਇੱਥੇ ਅਰਦਾਸ ਕਰ ਰਿਹਾ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਹਨੇ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਤੂੰ ਤਾਂ ਰੌਲਾ ਹੀ ਪਾਈ ਜਾ ਰਿਹਾ ਮੈਂ ਸਭ ਤੋਂ ਚੰਗਾ ਹਾਂ, ਫਿਰ ਭਾਉ ਤਾਂ ਨਹੀਂ ਕੀਤਾ ਨਾ, ਭਾਉ ਤਾਂ ਨਹੀਂ ਕੀਤਾ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਮਹਾਰਾਜ ਕਹਿ ਲੱਗੇ ਜਿਹੜਾ ਤੂੰ ਵਾਹਿਗੁਰੂ ਜੀ ਦੀ ਸਿਫਤੋ ਸਲਾਹ ਕਰ ਰਿਹਾ ਨਾ, ਉਹਨਾਂ ਗੁਣਾਂ ਨੂੰ ਪਿਆਰ ਕਰਨਾ ਸ਼ੁਰੂ ਕਰ ਦੇ। ਗਾ ਵੀ ਹੈ ਸੁਣੀਐ ਮਨ ਰੱਖੀਐ ਭਾਉ, ਪਿਆਰ ਕਰ ਉਹਨੂੰ। ਜਿਹੜਾ ਜਪਜੀ ਸਾਹਿਬ ਦਾ ਪਾਠ ਕੀਤਾ ਉਹਨੂੰ ਪਿਆਰ ਨਾਲ ਮਨ ਵਿੱਚ ਵਸਾ ਲੈ, ਫਿਰ ਕੀ ਹੋਵੇਗਾ? ਮਹਾਰਾਜ ਕਹਿਣ ਲੱਗੇ ਦੁੱਖ ਪਰ ਹਰ ਸੁੱਖ ਘਰ ਲੈ ਜਾਏ, ਤੇਰੇ ਜੀਵਨ ਦੇ ਦੁੱਖ ਮਿਟ ਜਾਣਗੇ। ਪਰ ਹਰ ਦਾ ਮਤਲਬ ਹੁੰਦਾ ਤਿਆਗਣਾ, ਸੁੱਖ ਘਰ ਲੈ ਜਾਏ ਜੀਵਨ ਰੂਪੀ ਘਰ ਦੇ ਵਿੱਚ। ਇਹ ਘਰ ਨਹੀਂ ਜਿੱਥੇ ਅਸੀਂ ਰਹਿੰਦੇ ਹਾਂ, ਇੱਥੇ ਸੁੱਖ ਦੇ ਸਾਧਨ ਹੈ ਨੇ, ਸੁੱਖ ਕੋਈ ਨਹੀਂ। ਦੇਖ ਲਓ ਓਨੈਸਟਲੀ ਜਦੋਂ ਅਸੀਂ ਕਿਸੇ ਨੂੰ ਦੱਸਦੇ ਹਾਂ ਨਾ, ਘਰ ਬੜੇ ਬੜੇ ਵੱਡੇ ਨੇ, ਅੰਦਰ ਸੁੱਖ ਨਹੀਂ, ਸਾਧਨ ਹੈ ਨੇ। ਸੁੱਖ ਦੇ ਸਾਧਨ ਪੈਸੇ ਨਾਲ ਇਕੱਠੇ ਕਰ ਸਕਦੇ ਹਾਂ, ਸੁੱਖ ਨਹੀਂ ਇਕੱਠਾ ਕਰ ਸਕਦੇ। ਗੁਰੂ ਕਹਿਣ ਲੱਗੇ ਜੇ ਸੁੱਖ ਕਰਨਾ ਤਾਂ ਗਾ ਵੀ ਹੈ ਸੁਣੀਐ ਮਨ ਰੱਖੀਐ ਭਾਉ। ਉਹ ਜਿਹੜਾ ਭਾਉ ਦਾ ਅਰਥ ਹੈ ਪਿਆਰ, ਭੋ ਦਾ ਅਰਥ ਹੈ ਡਰ। ਭਾਉ ਰੱਖ, ਪਿਆਰ ਰੱਖ ਵੀ ਅੱਜ ਮੈਂ ਗੁਰੂ ਸਾਹਿਬ ਜੀ ਦਾ ਹੁਕਮ ਸੁਣਿਆ, ਮੈਂ ਇਹਦੇ ਨਾਲ ਪਿਆਰ ਕਰਨਾ। ਦੇਖੋ ਸਾਨੂੰ ਪੈਸੇ ਨਾਲ ਸੰਸਾਰ ਦੀ, ਜਿਹੜਾ ਬੱਚਾ ਸਕੂਲ ਦਾ ਹੋਮਵਰਕ ਲੈ ਕੇ ਆਉਂਦਾ ਨਾ, ਅਸੀਂ ਐਂ ਬਹੁਤ ਕੌਂਸ਼ੀਅਸ ਹੋ ਕੇ ਕਰਾਉਂਦੇ ਹਾਂ ਜੇ ਨਹੀਂ ਕਰਦਾ, ਪਰ ਜਿਹੜਾ ਅਸੀਂ ਗੁਰੂ ਕੋਲੋਂ ਹੋਮਵਰਕ ਲੈ ਕੇ ਜਾਂਦੇ ਹਾਂ ਸਾਨੂੰ ਕੋਈ ਚੇਤਾ ਹੀ ਨਹੀਂ ਰਹਿੰਦਾ। ਇੱਥੋਂ ਗੱਡੀਆਂ ਤੱਕ ਬੈਠਣ ਤੱਕ ਗੁਰੂ ਦਾ ਹੁਕਮਨਾਮਾ ਪੁੱਛੀਏ ਤਾਂ ਸਾਨੂੰ ਚੇਤੇ ਨਹੀਂ ਹੋਏਗਾ ਵੀ ਅੱਜ ਕਿਹੜਾ ਹੁਕਮਨਾਮਾ ਆਇਆ, ਅਤੇ ਭਾਉ ਤਾਂ ਕੀਤਾ ਹੀ ਨਹੀਂ। ਫਿਰ ਕਹਿਣ ਲੱਗੇ, ਗੁਰੂ ਕਹਿਣ ਲੱਗੇ ਹੁਣ ਗਾਵੇਂ ਅਤੇ ਸੁਣੇ ਕਿਹੜਾ, ਗਾਵੇਂ ਕਿਹੜਾ? ਮਾਰੇ ਕਹਿਣ ਲੱਗੇ ਗਾਉਣ ਨੂੰ ਤਾਂ ਸੰਸਾਰ ਬਹੁਤ ਗਾ ਰਿਹਾ, ਗਾਉਣ ਵਾਸਤੇ ਦੋ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ, ਇੱਕ ਆਵਾਜ਼ ਦਾ ਅਤੇ ਇੱਕ ਸ਼ਬਦ ਦਾ। ਹੁਣ ਗੁਰੂ ਕਹਿਣ ਲੱਗੇ ਮੈਂ ਗੁਰੂ ਕੋਲੋਂ ਹੀ ਨਾਦ ਲੈਂਦਾ ਹਾਂ ਅਤੇ ਗੁਰੂ ਕੋਲੋਂ ਹੀ ਸ਼ਬਦ ਲੈਂਦਾ ਹਾਂ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਵਿਸਰਾਮ ਦੇ ਕੇ ਪੜ੍ਹਨਾ ਪੈਣਾ। ਗੁਰੂ ਦੇ ਸਨਮੁਖ ਰਹਿ ਕੇ ਹੀ ਮੈਨੂੰ ਨਾਦ ਦੀ ਆਵਾਜ਼ ਦੀ ਪ੍ਰਾਪਤੀ ਹੁੰਦੀ ਹੈ, ਸੁਰ ਦੀ ਪ੍ਰਾਪਤੀ ਹੁੰਦੀ ਹੈ। ਜਿਹੜਾ ਗੁਰੂ ਮੈਨੂੰ ਕਹਿ ਰਿਹਾ ਹੈ ਇਸ ਰਾਗ ਦੇ ਵਿੱਚ ਗਾਉਣਾ, ਆਸਾ ਰਾਗ ਦੀ ਗੱਲ ਹੈ, ਅੱਜ ਆਸਾ ਕੀ ਰਾਗ ਦੇ ਵਿੱਚ ਕੀਰਤਨ ਘੱਟ ਹੋ ਰਿਹਾ, ਬਿਲਾਵਲ ਦੀ ਚੌਂਕੀ ਗਾਉਣੀ, ਸ਼੍ਰੀ ਰਾਗ ਗਾਉਣਾ ਇਹ ਖਤਮ ਹੋ ਗਿਆ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਵੇਦ ਵੀ ਸ਼ਬਦ ਗੁਰੂ ਹੈ, ਵੇਦ ਅਰਥ ਹੈ ਗਿਆਨ। ਮੈਂ ਗੁਰੂ ਦੇ ਸ਼ਬਦ ਨੂੰ ਹੀ, ਗੁਰੂ ਦੇ ਸ਼ਬਦ ਨੂੰ ਹੀ ਆਪਣੇ ਬੋਲਾਂ ਵਿੱਚ ਆਵਾਜ਼ ਵਿੱਚ ਗਾਉਂਦਾ। ਆਵਾਜ਼ ਵੀ ਮੈਨੂੰ ਗੁਰੂ ਨੇ ਦਿੱਤੀ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ ਗਾਵੋ ਸੱਚੀ ਬਾਣੀ, ਸੱਚੀ ਬਾਣੀ ਗਾਓ। ਗੁਰਮੁਖ ਰਿਹਾ ਸਮਾਈ, ਅਤੇ ਗੁਰੂ ਕੋਲੋਂ ਮੈਨੂੰ ਗਿਆਨ ਮਿਲਿਆ ਵੀ ਵਾਹਿਗੁਰੂ ਸਭ ਜਗ੍ਹਾ 'ਤੇ ਸਮਾਇਆ ਹੋਇਆ ਹੈ। ਅੱਗੇ ਦੀ ਵਿਚਾਰ ਇਸ ਤੋਂ ਅਗਲੇ ਹਫ਼ਤੇ ਇੱਥੋਂ ਹੀ ਸ਼ੁਰੂ ਕਰਾਂਗੇ, ਕਿਉਂਕਿ ਅਸੀਂ ਅੱਜ ਗਾ ਤਾਂ ਰਹੇ ਹਾਂ ਪਰ ਗੁਰੂ ਦੇ ਬਚਨਾਂ 'ਚ ਨਹੀਂ। ਕਿਸੇ ਨੇ ਜਿਵੇਂ ਕਹਿ ਦਿੱਤਾ ਐਸ ਜੁਗਤੀ ਨਾਲ ਪਾਠ ਕਰੋ, ਇਹ ਲੰਮੇ ਪੈ ਕੇ ਕਰੋ, ਪੁੱਠੇ ਹੋ ਕੇ ਕਰੋ, ਸਿੱਧੇ ਹੋ ਕੇ ਕਰੋ, ਖਲੋ ਕੇ ਕਰੋ, ਅਸੀਂ ਉਸ ਤਰ੍ਹਾਂ ਕਰ ਰਹੇ ਹਾਂ ਪਰ ਗੁਰੂ ਸਾਹਿਬ ਜੀ ਤੋਂ ਪੁੱਛ ਕੇ ਨਹੀਂ ਕਰ ਰਹੇ। ਗੁਰੂ ਸਾਹਿਬ ਕਿਰਪਾ ਕਰਨ, ਗੁਰਮੁਖ ਦਾ ਭਾਵ ਹੈ ਗੁਰੂ ਦੇ ਸਨਮੁਖ ਰਹਿ ਕੇ ਜੀਉਣ ਵਾਲਾ। ਅਗਲੇ ਹਫ਼ਤੇ ਅੱਗੇ ਦੀ ਵਿਚਾਰ ਹੋਈਆਂ ਗਲਤੀਆਂ ਦੀ ਖਿਮਾ ਜੀ। ਫਤਿਹ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।